ਠੀਕ ਹੈ। ਚਲੋ ਹੋਰ ਕੁਝ एलर्जी रहती है ਖੰਗ, ਹਾਂ ਖੰਗ ਦਾ ਬੇਟੇ ਜਦੋਂ ਵੀ ਐਲਰਜੀ ਦਾ ਇਹਨੂੰ ਟ੍ਰਿਗਰਿੰਗ ਫੈਕਟਰ ਹੋਣਗੇ, ਜਦੋਂ ਡਸਟ ਵਗੈਰਾ ਹੁੰਦੀ ਹੈ ਉਦੋਂ ਹੋ ਜਾਂਦੀ ਹੈ, ਜਦੋਂ ਮੌਸਮ ਚੇਂਜ ਹੁੰਦਾ, ਹਾਂ ਜਦੋਂ ਮੌਸਮ ਚੇਂਜ ਹੁੰਦਾ ਉਦੋਂ ਖੰਗ ਹੁੰਦੀ ਹੈ, ਕਿਉਂਕਿ ਬੱਚੇ ਨੂੰ ਐਲਰਜੀ ਹੈ। ਐਲਰਜਨਸ ਜਿੰਨੇ ਵੀ ਨੇ ਉਹਨੂੰ ਅਵੋਇਡ ਕਰੋ। ਅਸੀਂ ਕਹਿੰਦੇ ਨੇ ਇਦਾਂ ਦੇ ਬੱਚਿਆਂ ਨੂੰ ਠੰਡਾ ਪਾਣੀ, ਆਈਸਕ੍ਰੀਮ, ਕੋਲਡ ਡਰਿੰਕ, ਠੰਡੀ ਹਵਾ ਉਹ ਵੀ ਮਾੜੀ ਹੈ, ਠੀਕ ਹੈ ਨਾ। ਇਹਨਾਂ ਚੀਜ਼ਾਂ ਦਾ ਪਰਹੇਜ਼ ਰੱਖੋ, ਤਲੀਆਂ ਹੋਈਆਂ ਚੀਜ਼ਾਂ ਦਾ ਪਰਹੇਜ਼ ਰੱਖੋ, ਘੱਟ ਤੋਂ ਘੱਟ ਖੰਗ ਹੋਊਗੀ। ਇਹ ਨਹੀਂ ਹੈ ਵੀ ਇਹਨੂੰ ਆਪਾਂ ਰੋਕ ਨਹੀਂ ਸਕਦੇ, ਕਿਉਂਕਿ ਹਵਾ ਦੇ ਵਿੱਚ ਪੋਲਨ ਗ੍ਰੇਨਸ ਬਹੁਤ ਨੇ, ਹਵਾ ਦੇ ਵਿੱਚ ਡਸਟ ਬਹੁਤ ਆ, ਉਹਨੂੰ ਕਿਵੇਂ ਰੋਕੋਗੇ। ਹਾਂ ਘਰੇ ਪਸ਼ੂਆਂ ਵਾਲੇ ਬਾੜੇ 'ਚ ਨਹੀਂ ਜਾਣ ਦੇਣਾ, ਹੈਵੀ ਕਰਟਨ ਨਹੀਂ ਲਗਾਣੇ, ਫਰਸ਼ ਨੂੰ ਜਦੋਂ ਸਾਫ਼ ਕਰਨਾ ਕੋਸ਼ਿਸ਼ ਕਰਨੀ ਹੈ ਵੈਕਿਊਮ ਕਲੀਨਰ, ਜੇ ਉਹ ਨਹੀਂ ਵਰਤਦੇ ਤਾਂ ਛਿੜਕ ਲਓ ਪਾਣੀ, ਗਿੱਲਾ ਕਰਕੇ ਫੇਰ ਝਾੜੂ ਮਾਰ ਲਓ, ਉਹਦੇ ਨਾਲ ਡਸਟ ਉੱਡਦੀ ਨਹੀਂ ਹੈ, ਇਹਨੂੰ ਐਲਰਜੀ ਠੀਕ ਹੋ ਜੂ। ਧੂਪ ਅਗਰਬੱਤੀ ਕੋਈ ਨਹੀਂ ਯੂਜ਼ ਕਰਨੀ, ਕੋਈ ਸੈਂਟ ਪਰਫਿਊਮ ਲਾਂਦਾ ਉਹ ਤਾਂ ਹੋਰ ਵੀ ਮਾੜੇ ਆ, ਸੈਂਟ ਪਰਫਿਊਮ ਵੀ ਮਾੜੇ ਆ, ਠੀਕ ਹੈ। ਚਲੋ ਇਹ ਚੀਜ਼ਾਂ ਬੰਦ ਕਰ ਲਓ, ਖੰਗ ਠੀਕ ਹੋ।